लो जी, रोमियो जालब साहब फैसलाबाद आए ने लाहौरों, जैन मियां दे घर उन्होंने मुलाकात करन। जैन मियां साहब रोमियो जालब दे नाल कॉफी शॉप चले ने। जैन मियां रोमियो जालब दे नाल पोर्टाबेलो पहुंच गए ने। पीसी रिकॉर्डर जिन्हों असी पंजाब कल्चर टीवी कहने हैं, रोमियो जालब तुहाडे सामने हमेशा फनकारा अदीबा ते उन्हां हुनरमंदा उन्हां लोगों तुहाडे अगे तारुफ कराउंदा है जिन्होंने कुछ काम किया होवे। साढ़े को जिहड़ी शख्सियत बैठे ने उन्होंने तो असं तारुफ तुहाडा कराने, बड़ी प्यारी शख्सियत ने, उन्होंने असं फड़ के लिया। इस करके वो स्वीडन तो आए सी ते साड़ी बड़ी ख्वाहिश सी कि असी उन्हां नाल मुलाकात करिए। तो एक शादी के फंक्शन से उन्होंने साड़ी मुलाकात हो गई तो सानू बड़ी खुशी हुई है। उन्होंने नाम है जैन मियां साहब, जो कि स्वीडन च बिजनेसमैन ने, तो उन्होंने असी बड़ा पूरा नाम मशहूर से उत्थे, तो असी कई लोगों को पूछा तो वो बड़े पाकिस्तान तो गए सी ते उन्होंने उत्थे कारोबार शुरू किया। बड़ी मुश्किल ढाइया उन्होंने, बड़ी मुश्किलों के नाल अपना बिजनेस अगे वधाया। तो साड़ी बड़ी खुशकिस्मती है कि जो असी शादी के फंक्शन उन्होंने मुलाकात की है तो मियाँ साहब ने असी कहा, मियाँ साहब सानू पंजाब कल्चर टीवी वास्ते थोड़ा जिहा टाइम तो दे छड़ो, असी लोगों को दसीए तो सही कि तुसीं उत्थे किस तरह कारोबार किया, तुसीं किस तरह उत्थे नाम पैदा किया। तो अज साडे नाल वो बैठे ने, मियाँ साहब बड़ी नवाजिश हैगी है कि शादी के फंक्शन से तुहाडे नाल मुलाकात हुई तो तुसीं सानू टाइम दिता। साडे नाज़रीन नूं स्वीडन च माशाल्लाह तुहाडी बड़ी प्यारा नाम हैगा, उत्थे तुसीं बिजनेस भी कर रहे हो, पाकिस्तान तो भी गए हो, तो सब साडे नाज़रीन नूं अपने मतलब कुछ दसो तो सही। मेरा नाम जैनमी है तो मैं स्वीडन के शहर स्टॉकहोम च रहना, तो एक शादी अटेंड करने लिए आए हुए हैं। साढ़े कोई तकरीबन 25 तो 30 बंदे स्टॉकहोम तो आए हुए हैं। मियाँ कयूम साहब के बेटे की शादी है, तो तकरीबन कोई 3 साल बाद मैं वापस आया फैसलाबाद। बहुत अच्छा लग रहा है, तो स्टॉकहोम चो मैं रह रहा तकरीबन 15 साल तो, एज ए स्टूडेंट गया स्कॉलरशिप से, तो उस बाद स्टॉकहोम स्वीडन द होकर रह गए। लेकिन बहुत अच्छी लाइफ गुजर रही है, अपने अल्ले अच्छी गुजार रहे हैं उत्थे, ते लोगों का ख्याल रखीदा, लोगों ना मिलजुल के रहीदा। ते तुसी इन्नी मुश्किलों के बीच मतलब है माशाल्लाह तुसी उत्थे बिजनेस कीता है जी, ते रुकावटां ते आईयां होणियां तुहानूं? जी जी, रुकावटां ते आंदियां ने, क्योंकि सब तो वड्डा बैरीयर हैगा यूरोप जिंदर तुसी जांदे हो, ते लैंग्वेज का बैरीयर है क्योंकि उत्थे इंग्लिश भी नहीं चलती, उत्थे स्वीडिश लैंग्वेज बोली जाती है जी, तुहानू सब तो पहले सीखनी पैंदी है ताकि तुसी कोई जॉब लभ सको या कोई काम कर सको। वो सारा टाइम असी गुजारे हैं, तो वो हुण अल्लाह का शुक्र है सब कुछ ठीक है चल रहा है, तो असी चला रहे हैं। तारक साहब तुहाडे नाल मिलके बहुत खुशी हुई है, तुसी सानू लभ लिया शादी के फंक्शन से, तुसी सानू लभ लिया। मैनूं एक उस्ताद दामन का एक शेर याद आ गया है, बंदा चाहे तो की नहीं कुछ कर सकता, यह मन है वेला तंग तो तंग आता है, और रांझा तुरे तो सही तख्त हजारे तो पैरों हेठ सियालों का झंग आता है। जैन साहब बिल्कुल मतलब शेर तुहाडे ते हिट हुंदा, तुसीं किस तरह गुजरे, मतलब तरक्की याफ्ता शेर है, ये कोई नहीं कि तुसीं हीर नूं फड़न गए हो जी जी तुसीं एक कारोबार एक ऐसी सिचुएशन ना शुरू किया, माशाल्लाह तुसीं बिजनेसमैन हो, तो की महसूस करते हो कि पाकिस्तान तो तुसीं इधरों स्वीडन पहुँचे हो, कि मुश्किल वैसे थानू दसो पहले? जैसा कि मैं पहले दसिया, सब तो पहले मुश्किल लैंग्वेज बैरियर हैगा, लैंग्वेज नहीं तुहानू आंदी, उस तो बाद तुहानू पता नहीं हुंदा की करना की नहीं करना, नवा कंट्री रहन दा मसला, जॉब दा मसला। लेकिन स्लो स्लो तुसी उन्हों की कहने हैं तुसी कर लेंदे हो, देख लेंदे हो की करना, टाइम लगता लेकिन तुसी एक टाइम तो जाके सैट हो जाते हो, तो उही साढ़े ना होया, तो अल्लाह का शुक्र है हुण असी सैट हैगे नैशनल हैं उधर दे, तो असी आ कोशिश करते हैं कि नवे आने वाले पाकिस्तानियों की हेल्प की जाए, जो स्टूडेंट या जिदा आ रहे हैं तो जो मुश्किल सानू आई उन्होंने ना आन, उन्होंने हेल्प की जाए, जिदा हो सके घर के हवाले ना, जॉब के हवाले ना, कोई होर उन्होंने किसी अदारे कोई जान की हेल्प चाहिए, असी वो ट्राई करते हैं। बाकी मज़ा आ रहा है, इंजॉय कर रहे हैं, पाकिस्तान फैसलाबाद साडा शहर है, भाई शहर है,
ਤੇ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਫੈਸਲਾਬਾਦ ਤੋਂ ਇੱਕ ਮਿੰਟ ਮੈਂ ਮਤਲਬ ਹੈ ਫੈਸਲਾਬਾਦ ਤੋਂ ਜੋ ਤੁਸੀਂ ਇੱਥੇ ਤਲੀਮ ਹਾਸਿਲ ਫੈਸਲਾਬਾਦ 'ਚ ਕੀਤੀ ਬਚਪਨਾ ਇਹਨਾਂ ਨੇ ਇੱਥੇ ਗੁਜ਼ਾਰਿਆ ਤਲੀਮ ਹਾਸਿਲ ਕੀਤੀ ਅਤੇ ਜ਼ਾਹਿਰ ਹੈਗਾ ਕਿ ਬੰਦੇ ਦੀ ਸੋਚ ਤਾਂ ਹੁੰਦੀ ਅੱਗੇ ਵਧਣ ਦੀ ਜਿਸ ਤਰ੍ਹਾਂ ਮੈਂ ਤੁਹਾਨੂੰ ਸ਼ੇਰ ਸੁਣਾਇਆ ਕੋਈ ਲੋਕ ਮਤਲਬ ਹੈ ਕਿ ਅੱਗੇ ਵਧਣਾ ਉਸ ਚੀਜ਼ ਨੂੰ ਹਾਸਿਲ ਕਰਨਾ ਤੁਹਾਡੇ ਮਤਲਬ ਤੁਸੀਂ ਬਾਹਰ ਜਾਣਾ ਮਤਲਬ ਤੁਹਾਡੇ ਜ਼ਿਹਨ 'ਚ ਸੀ ਕਿ ਪਾਕਿਸਤਾਨ 'ਚ ਵੀ ਤੁਸੀਂ ਕਰ ਸਕਦੇ ਸੀ ਡੈਫੀਨੇਟਲੀ ਪਾਕਿਸਤਾਨ 'ਚ ਵੀ ਕਰ ਸਕਦੀ ਸੀ ਲੇਕਿਨ ਤੁਸੀਂ ਤੁਹਾਨੂੰ ਓਪਰਚੁਨਿਟੀ ਮਿਲੀ ਇੱਕ ਮੈਨੂੰ ਐਜੂਕੇਸ਼ਨ ਦੀ ਸਵੀਡਨ 'ਚ ਪੜ੍ਹਨ ਦੀ ਸਕੋਲਰਸ਼ਿਪ ਮਿਲਿਆ ਅਤੇ ਮੈਂ ਉਹਨੂੰ ਅਵੇਲ ਕੀਤਾ ਅਤੇ ਬਸ ਆਹ ਤੁਹਾਡੇ ਕੁਛ ਡਿਸੀਜਨ ਹੁੰਦੇ ਤੁਸੀਂ ਡਿਸੀਜਨ ਕਰਦੇ ਹੋ ਅਤੇ ਮੇਰੇ ਖਿਆਲ ਨਾਲ ਅੱਛਾ ਡਿਸੀਜਨ ਰਹਿ ਗਿਆ ਬਾਕੀ ਪਾਕਿਸਤਾਨ ਹੁੰਦਾ ਪਤਾ ਨਹੀਂ ਕੀ ਹੋਣਾ ਸੀ ਸ਼ਾਇਦ ਇਹ ਤੋਂ ਵੀ ਅੱਛਾ ਹੁੰਦਾ ਉਹ ਤੁਸੀਂ ਕੁਛ ਕਹਿ ਨਹੀਂ ਸਕਦੇ ਲੇਕਿਨ ਮੇਰੇ ਕੋਲ ਇੱਕ ਓਪਰਚੁਨਿਟੀ ਸੀ ਜਿਹਨੂੰ ਮੈਂ ਅਵੇਲ ਕੀਤਾ ਅਤੇ ਅੱਜ ਤੁਹਾਡੇ ਸਾਹਮਣੇ ਇੱਕ ਹੋਰ ਸਵਾਲ ਜੇ ਕਿ ਜਦੋਂ ਤੁਸੀਂ ਪੜ੍ਹਾਈ ਖਤਮ ਕੀਤੀ ਜੀ ਤੇ ਤੁਸੀਂ ਜੌਬ ਵੀ ਕਰ ਸਕਦੇ ਸੀ ਜੀ ਤੁਸੀਂ ਬਿਜ਼ਨਸਮੈਨ ਵੱਲ ਤੁਹਾਡਾ ਜ਼ਹਿਨ ਸਾਹਿਬ ਤੁਸੀਂ ਉੱਥੇ ਤਲੀਮ ਹਾਸਿਲ ਕੀਤੀ ਜੀ ਅਤੇ ਤੁਹਾਨੂੰ ਨੌਕਰੀ ਮਤਲਬ ਜ਼ਾਹਿਰ ਹੈਗਾ ਕਿ ਇਨਸਾਨ ਦਾ ਜ਼ਹਿਨ ਹੁੰਦਾ ਅਤੇ ਬਿਜ਼ਨਸਮੈਨ ਵੱਲ ਤੁਹਾਡਾ ਕਿਸ ਨਾਲ ਜੀ ਜੀ ਐਕਚੁਅਲੀ ਮੈਂ ਸਵੀਡਨ ਤੋਂ ਮੈਂ ਐੱਮ ਬੀ ਏ ਕੀਤਾ ਅਤੇ ਐੱਮ ਬੀ ਏ ਦੇ ਲਿਹਾਜ਼ ਨਾਲ ਮੈਂ ਸਵੀਡਨ ਦੇ ਬਿਜ਼ਨਸ ਦੇ ਬਾਰੇ 'ਚ ਹੀ ਪੜ੍ਹਿਆ ਅਤੇ ਇਸ ਵਜ੍ਹਾ ਤੋਂ ਮੇਰੇ ਲਈ ਜ਼ਿਆਦਾ ਫਿਜ਼ੀਬਲ ਸੀ ਕਿ ਮੈਂ ਕਿਉਂਕਿ ਸਵੀਡਨ ਦੇ ਬਿਜ਼ਨਸ ਦੇ ਬਾਰੇ 'ਚ ਪੜ੍ਹਿਆ ਅਤੇ ਮੈਂ ਉੱਥੇ ਕਿਉਂ ਨਾ ਆਪਣਾ ਬਿਜ਼ਨਸ ਸਟਾਰਟ ਕਰਾਂ ਜਿਹੜਾ ਮੇਰਾ ਸ਼ੁਰੂ ਤੋਂ ਖਾਬ ਸੀ ਕਿ ਮੈਂ ਆਪਣਾ ਕੋਈ ਛੋਟਾ ਜਿਹਾ ਬਿਜ਼ਨਸ ਸਟਾਰਟ ਕਰਾਂ ਅਤੇ ਇਸ ਵਜ੍ਹਾ ਤੋਂ ਮੈਂ ਫਿਰ ਉੱਥੇ ਬਿਜ਼ਨਸ ਹੀ ਸਟਾਰਟ ਕੀਤਾ ਅਤੇ ਮੈਂ ਮੋਬਾਈਲਸ ਦਾ ਕੰਮ ਕਰਦਾ ਯੂਜ਼ ਮੋਬਾਈਲ ਅਸੀਂ ਸੈੱਲ ਕਰਦੇ ਹਾਂ ਅਤੇ ਔਨਲਾਈਨ ਤਾਂ ਸਾਡੀ ਇੱਕ ਸਟੋਰ ਵੀ ਹੈਗਾ ਅਤੇ ਅੱਲਾ ਦਾ ਸ਼ੁਕਰ ਹੈ ਸਹੀ ਚੱਲ ਰਿਹਾ ਅਤੇ ਉਹਨੂੰ ਚਲਾ ਰਹੇ ਹਾਂ ਅਤੇ ਆਹ ਮੇਰੇ ਰੀਜ਼ਨ ਸੀਗੀ ਅਤੇ ਦੂਸਰਾ ਹੈਗਾ ਕਿ ਨਵੇਂ ਪਾਕਿਸਤਾਨ ਵਾਲੀਆਂ ਵਾਸਤੇ ਜਿਹੜੇ ਵਿਚਾਰੇ ਜਾਣਾ ਚਾਹੁੰਦੇ ਨੇ ਉਹਨਾਂ ਵਾਸਤੇ ਤੁਸੀਂ ਅੱਛਾ ਪੜ੍ਹੋ ਸਟੂਡੈਂਟ ਵੀਜ਼ਾ ਹਲੇ ਵੀ ਓਪਨ ਹੈ ਸਕੋਲਰਸ਼ਿਪ ਓਪਨ ਨੇ ਤੁਸੀਂ ਆਈ ਟੀ ਪੜ੍ਹੋ ਕੰਪਿਊਟਰ ਪੜ੍ਹੋ ਆਈ ਟੀ ਦੀ ਜੋਬਸ ਬਹੁਤ ਅਵੇਲੇਬਲ ਨੇ ਤੁਸੀਂ ਔਨਲਾਈਨ ਅਪਲਾਈ ਕਰੋ ਤੁਸੀਂ ਕੋਈ ਯੂਨੀਕ ਤੁਹਾਡੀ ਕੋਈ ਆਈ ਟੀ ਦੀ ਸਕਿੱਲ ਹੈ ਡੈਫੀਨੇਟਲੀ ਤੁਹਾਨੂੰ ਉਹ ਬੁਲਾਉਣਗੇ ਤੁਹਾਨੂੰ ਜੋਬ ਮਿਲੇਗੀ ਤੁਹਾਨੂੰ ਕੋਈ ਨਹੀਂ ਰੋਕ ਸਕਦਾ ਤੁਸੀਂ ਅਗਰ ਬਾਹਰ ਆਉਣਾ ਚਾਹੁੰਦੇ ਹੋ ਅਤੇ ਤੁਸੀਂ ਲਈ ਕੰਟੀਨਿਊਸਲੀ ਉੱਥੇ ਐਫਰਟ ਕਰ ਰਹੇ ਹੋ ਤੁਹਾਨੂੰ ਰੋਕ ਕੋਈ ਨਹੀਂ ਸਕਦਾ ਤੁਸੀਂ ਇੱਕ ਦਿਨ ਬਾਹਰ ਆਓਗੇ ਅਤੇ ਐਫਰਟ ਤੁਹਾਨੂੰ ਆਪਣੀ ਜਾਰੀ ਰੱਖਣੀ ਚਾਹੀਦੀ ਸ਼ੁਕਰੀਆ ਬੰਦ ਜ਼ਹਿਨ ਮੀਆਂ ਸਾਹਿਬ ਨੇ ਚਾਈਨੀਜ਼ ਦਾ ਬੜਾ ਇਹਤਮਾਮ ਕੀਤਾ ਸੀ ਅਤੇ ਉਹਦੇ 'ਤੇ ਉਹਨਾਂ ਨੇ ਆਪਣੇ ਦੋਸਤ ਮੀਆਂ ਵਹੀਦ ਨੂੰ ਵੀ ਦਾਵਤ ਦਿੱਤੀ ਸੀ ਉਹ ਵੀ ਤਸ਼ਰੀਫ ਲਿਆਏ ਨੇ ਅਸੀਂ ਮੀਆਂ ਵਹੀਦ ਸਾਹਿਬ ਨੂੰ ਕੁਛ ਸਵਾਲਾਂ ਪੁੱਛਾਂਗੇ ਮੀਆਂ ਸਾਹਿਬ ਵਹੀਦ ਸਾਹਿਬ ਤੁਸੀਂ ਮਾਸ਼ਾਅੱਲਾ ਦਾਵਤ 'ਤੇ ਆਏ ਹੋ ਚਾਈਨੀਜ਼ ਖਾ ਰਹੇ ਹੋ ਬੜੇ ਸ਼ੌਕ ਨਾਲ ਉਹ ਤੁਸੀਂ ਆਏ ਵੀ ਸਟੂਡੈਂਟ ਤੁਹਾਡੇ ਬੜੇ ਮੀਆਂ ਸਾਹਿਬ ਦੇ ਬੜੇ ਤਾਲੁਕਾਤ ਨੇ ਬੜੇ ਤੁਸੀਂ ਦੋਸਤ ਲੈ ਹੋ ਸਟੂਡੈਂਟ ਦੇ ਵਿੱਚ ਅਸੀਂ ਤੁਹਾਡੇ ਕੋਲੋਂ ਜ਼ਹਿਨ ਮੀਆਂ ਦੇ ਬਾਰੇ 'ਚ ਕੋਈ ਪੁੱਛਾਂਗੇ ਉਹਨਾਂ ਦੀ ਖਸੂਸੀਆਤ ਉਹਨਾਂ ਦੀ ਕੋਈ ਗੱਲਬਾਤ ਬੈਠਣ ਤੁਹਾਡੇ ਨਾਲ ਤਾਂ ਹੁੰਦੀ ਰਹਿੰਦੀ ਹੈ ਸਟੂਡੈਂਟ ਦੇ ਵਿੱਚ ਕੈਸਾ ਟਾਈਮ ਗੁਜ਼ਰਦਾ ਤੁਹਾਡਾ ਜੀ ਜ਼ਹਿਨ ਮੇਰੇ ਬੜੇ ਅੱਛੇ ਦੋਸਤ ਨੇ ਭਾਈ ਨੇ ਜੋ ਮਰਜ਼ੀ ਇਹਨਾਂ ਨੂੰ ਸਮਝੋ ਸਾਡੀ ਉਠਕ ਬੈਠਕ ਬੜੀ ਅੱਛੀ ਹੈ ਮੁਲਾਕਾਤ ਸਾਡੀ ਰੈਗੂਲਰ ਹੁੰਦੀ ਹੈ ਅਤੇ ਬਹੁਤ ਹੈਲਪਿੰਗ ਇਨਸਾਨ ਨੇ ਕੋਈ ਵੀ ਕਮਿਊਨਿਟੀ ਦਾ ਮਸਲਾ ਹੋਏ ਕਮਿਊਨਿਟੀ ਦੇ ਕਿਸੇ ਬੰਦੇ ਨੂੰ ਕੋਈ ਜ਼ਰੂਰਤ ਹੋਏ ਤਾਂ ਜ਼ਹਿਨ ਮੀਆਂ ਇਜ਼ ਦਾ ਓਨਲੀ ਪਰਸਨ ਕਿ ਜਿਹੜੇ ਸਭ ਤੋਂ ਅੱਗੇ ਹੁੰਦੇ ਨੇ ਔਰ ਹਰ ਕੰਮ ਦੇ 'ਚ ਕੱਜ ਵੱਜ ਕੇ ਅਗਲੇ ਦੀ ਮਦਦ ਕਰਦੇ ਨੇ ਅਤੇ ਕਦੀ ਕਿਸੇ ਨੂੰ ਮਾਯੂਸ ਨਹੀਂ ਹੋਣ ਦਿੰਦੇ ਅਤੇ ਇਸ ਤਰ੍ਹਾਂ ਦੇ ਬੰਦੇ ਅਗਰ ਪਰਦੇਸ ਦੇ ਤੁਹਾਨੂੰ ਲੱਭ ਜਾਣ ਤਾਂ ਉਸ ਤੋਂ ਵੱਡੀ ਹੋਰ ਕੋਈ ਸ਼ੈ ਨਹੀਂ ਹੋ ਸਕਦੀ ਜੀ ਮੈਂ ਵੀ ਸਟਾਕਹੋਮ 'ਚ ਹੀ ਰਹਿੰਦਾ ਮੈਨੂੰ ਉੱਥੇ 5 ਸਾਲ ਹੋ ਗਏ ਨੇ ਜੀ ਸਟਾਕਹੋਮ ਦੇ ਅਤੇ ਮੈਂ ਉੱਥੇ ਆਈ ਟੀ ਕੰਸਲਟੈਂਸੀ ਦਾ ਕੰਮ ਕਰ ਰਿਹਾ ਜੀ ਮੀਆਂ ਵੇਦ ਸਾਹਿਬ ਹਮਾਰੇ ਭਾਈ ਹੈ ਬੜੇ ਭਾਈ ਹੈ ਬਹੁਤ ਅੱਛੇ ਹਮਾਰੇ ਤਾਲੁਕਾਤ ਹੈ ਮੀਆਂ ਵੇਦ ਸਾਹਿਬ ਸੇ ਆਈ ਟੀ ਕੀ ਪ੍ਰੋਮੀਨੈਂਟ ਸ਼ਖਸੀਅਤ ਹੈ ਸਟਾਕਹੋਮ ਮੈਂ ਬੜੇ ਅੱਛੇ ਇਨਸਾਨ ਹੈ ਬੜੇ ਹੀ ਨਫੀਸ ਇਨਸਾਨ ਹੈ ਹਮੇਸ਼ਾ ਹਮ ਮਿਲਤੇ ਜੁਲਤੇ ਰਹਤੇ ਹੈ ਖਾਣਾ ਸ਼ਾਨਾ ਇਕੱਠਾ ਖਾਤੇ ਹੈ ਮੀਟਿੰਗ ਕਰਤੇ ਹੈ ਕਰੰਟ ਸਿਚੁਏਸ਼ਨ ਅਫੇਅਰ ਡਿਸਕਸ ਕਰੀਦੇ ਨੇ ਠੀਕ ਹੈ ਅਤੇ ਮੀਆਂ ਵਹੀਦ ਸਾਹਿਬ ਵੀ ਜੋਬ ਦੇ ਸਿਲਸਿਲੇ 'ਚ ਅਤੇ ਆਪਣੀ ਵਾਈਫ ਦੇ ਨਾਲ ਪੂਰੀ ਫੈਮਿਲੀ ਦੇ ਨਾਲ ਸਵੀਡਨ ਮੂਵ ਹੋਏ ਨੇ ਅਤੇ ਬੜਾ ਸਾਨੂੰ ਅੱਛਾ ਲੱਗਾ ਜਦੋਂ ਮੂਵ ਹੋਏ ਨੇ ਅਤੇ ਸਾਡੇ ਸ਼ੁਰੂ ਤੋਂ ਫੈਸਲਾਬਾਦ ਤੋਂ ਵੀ ਸਾਡੇ ਤਾਲੁਕਾਤ ਨੇ ਅਸੀਂ ਹਾਂਜੀ ਸਾਡੇ ਜਾਨਲ ਵਾਲੇ ਨੇ ਅਤੇ ਸਾਨੂੰ ਬਹੁਤ ਅੱਛਾ ਲੱਗਿਆ ਕਿ ਸਾਡੇ ਨਾਲ ਆ ਗਏ ਨੇ ਸਾਡੇ ਨਾਲ ਰਹਿੰਦੇ ਨੇ ਇੱਕ ਹੀ ਸ਼ਹਿਰ 'ਚ ਰਹਿੰਦੇ ਨੇ ਪੂਰੀ ਫੈਮਿਲੀ ਹਾਂ ਹਾਂ ਅਤੇ ਬਸ ਮਜ਼ਾ ਆ ਰਿਹਾ ਬਸ ਬਹੁਤ ਸ਼ੁਕਰੀਆ ਥੈਂਕ ਯੂ ਜੀ ਵੇਖ ਲਓ ਜੀ ਮੀਆਂ ਸਾਹਿਬ ਇਹਨਾਂ ਦੇ ਬੜੇ ਪਿਆਰੇ ਦੋਸਤ ਨੇ ਰਵੀਸ ਸਾਹਿਬ ਇਹ ਵੀ ਸਟੂਡੈਂਟ ਤੋਂ ਆਏ ਨੇ ਅਤੇ ਚਾਈਨੀਜ਼ ਖਾਣਾ ਖਾ ਰਹੇ ਨੇ ਅਤੇ ਇਸ ਤਰ੍ਹਾਂ ਦੇ ਦੋਸਤ ਯਾਰੀ ਜਿਹੜੀ ਨਾ ਸ਼ੁਰੂ ਤੋਂ ਸ਼ੁਰੂ ਹੋਈ ਅਤੇ ਫੈਸਲਾਬਾਦ ਦੇ ਵਿੱਚ ਇਹ ਵੀ ਫਿਰ ਇਕੱਠੇ ਹੋ ਗਏ ਨੇ ਪਿਆਰੇ ਨਾਜ਼ਰੀਨ ਜ਼ਹਿਨ ਸਾਹਿਬ ਬੜੀ ਪਿਆਰੀਆਂ ਸੋਹਣੀਆਂ ਗੱਲਾਂ ਕਰ ਰਹੇ ਨੇ ਸਾਡੇ ਨਾਲ ਅਸੀਂ ਇਹਨਾਂ ਨੂੰ ਪੁੱਛਾਂਗੇ ਕਮ ਉਮਰੀ ਦੇ ਵਿੱਚ ਤੁਸੀਂ ਉੱਥੇ ਕਿਸ ਤਰ੍ਹਾਂ ਨਾਮ ਪੈਦਾ ਕੋਈ ਤੁਹਾਨੂੰ ਮੁਸ਼ਕਿਲਾਂ ਤਾਂ ਨਹੀਂ ਪੇਸ਼ ਆਈਆਂ ਹੁੰਦੀਆਂ ਨਾ ਬੰਦਾ
कम उम्र च पता नहीं चलता बात चीज़ों का। ये बारे जैन साहब सू तो दसो तुम तो गल ही नहीं है की ਇਹਦਾ ਤਾਲੁਕ ਕੰਮ ਉਮਰੀ ਨਾਲ ਨਹੀਂ ਹੈ। ਤੁਸੀਂ ਤੁਸੀਂ ਹਾਂ ਤੁਸੀਂ ਕੰਸਿਸਟੈਂਟ ਰਹੋ, ਫੋਕਸ ਕਰੋ ਆਪਣੇ ਕੰਮ 'ਤੇ, ਅਤੇ ਤੁਸੀਂ ਛੋਟੀ ਉਮਰ 'ਚ ਵੀ ਕਾਮਯਾਬੀ ਹਾਸਲ ਕਰ ਸਕਦੇ ਹੋ। ਇਹਦਾ ਤਾਲੁਕ ਉਮਰ ਦੇ ਨਾਲ ਨਹੀਂ ਹੈ, ਇਹਦੇ ਤਾਲੁਕ ਤੁਹਾਡੀ ਕੰਟੀਨਿਊਟੀ ਦੇ ਨਾਲ ਆ, ਤੁਹਾਡੀ ਕੰਸਿਸਟੈਂਸੀ ਦੇ ਨਾਲ ਹੈਗਾ ਅਤੇ ਤੁਹਾਡੀ ਐਫਰਟ ਦੇ ਨਾਲ ਹੈਗਾ। ਅਤੇ ਕੋਈ ਬੰਦਾ ਵੀ ਇੱਥੇ ਨਾ ਰਹੇ ਕਿ ਮੈਂ ਛੋਟੀ ਉਮਰ ਆ, ਮੇਰੀ ਜ਼ਿਆਦਾ ਉਮਰ, ਆਪਣਾ ਕੰਮ ਕਰੋ, ਆਪਣੀ ਐਫਰਟ ਕਰੋ, ਇਨਸ਼ਾਅੱਲਾ ਤੁਸੀਂ ਜ਼ੇਨ ਲੜਾਓ, ਕਾਮਯਾਬ ਹੋਵੋ। ਜੈਨ ਸਾਹਿਬ ਨੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਅਸੀਂ ਫੈਸਲਾਬਾਦ ਆ ਕੇ ਜੈਨ ਸਾਹਿਬ ਨੂੰ ਫੜਿਆ ਅਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈਏ, ਉਹਨਾਂ ਨੇ ਤੁਹਾਨੂੰ ਮਸ਼ਵਰੇ ਵੀ ਦਿੱਤੇ ਨੇ ਕਿ ਇਸ ਤਰ੍ਹਾਂ ਤੁਸੀਂ ਆ ਸਕਦੇ ਹੋ ਅਤੇ ਆਪਣਾ ਕੰਮ ਅੱਗੇ ਵਧਾ ਸਕਦੇ ਹੋ। ਅਤੇ ਅਸੀਂ ਜਾਂਦੇ ਜਾਂਦੇ ਅਸੀਂ ਉਹ ਵੀ ਇਹ ਕਹਾਂਗੇ, ਬੰਦਾ ਚਾਹੇ ਤਾਂ ਕੀ ਨਹੀਂ ਕੁਝ ਕਰ ਸਕਦਾ, ਉਹ ਇਹ ਮੰਨਿਆ ਵੇਲਾ ਤੰਗ ਤੋਂ ਤੰਗ ਆਉਂਦਾ ਹੈ, ਰਾਂਝਾ ਤੁਰੇ ਤਾਂ ਸਹੀ ਤਖ਼ਤ ਹਜ਼ਾਰੇ ਅਤੇ ਪੈਰਾਂ ਹੇਠ ਸਿਆਲਾਂ ਦਾ ਝੰਗ ਆਉਂਦਾ ਹੈ। ਲਓ ਨਾਜ਼ਰੀਨ, ਤੁਹਾਡੇ ਸਾਹਮਣੇ ਅਸੀਂ ਪਿਆਰੇ ਪਿਆਰੇ ਨਗੀਨੇ ਲਿਆਉਂਦੇ ਰਹਾਂਗੇ, ਉਹ ਤੁਹਾਨੂੰ ਵਿਖਾਉਂਦੇ ਰਹਾਂਗੇ।